ਪ੍ਰੀਤਮ ਚੰਦ ਮੈਨੂੰ ਨਾ ਜੀ ਸਾਹ ਦੀ ਬਹੁਤ ਪ੍ਰੋਬਲਮ ਸੀ। ਮੈਨੂੰ ਘੱਟੋ ਘੱਟ 10-15 ਸਾਲ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਸੀ। ਜਦੋਂ ਮੈਂ ਸੀੜੀਆਂ ਚੜ੍ਹਦਾ ਸੀ ਨਾ, ਮੈਂ ਸਾਹ ਫੁੱਲ ਜਾਂਦਾ ਸੀਗਾ। ਸਾਹ ਫੁੱਲਣ ਨਾਲ ਮੇਰਾ BP ਹਾਈ ਹੋ ਜਾਂਦਾ ਸੀ। ਉਹਦੇ ਨਾਲ ਮੇਰਾ ਮਤਲਬ ਕਿ ਇੰਨੀ ਜ਼ਿਆਦਾ ਘਬਰਾਹਟ ਹੋ ਜਾਂਦੀ ਸੀ ਤੇ ਬਹੁਤ ਜ਼ਿਆਦਾ। ਜਦੋਂ ਮੈਨੂੰ ਹੁਣ ਤਕਰੀਬਨ 2 ਮਹੀਨੇ ਹੋ ਗਏ ਸਰਦਾ ਹਸਪਤਾਲ ਤੋਂ ਦਵਾਈ ਖਾਂਦੇ ਨੂੰ। ਇਸ ਦਵਾਈ ਨਾਲ ਮੈਨੂੰ ਜਿਸ ਦਿਨ ਮੈਂ ਦਵਾਈ ਲਈ ਨਾ, ਮੈਨੂੰ ਦੂਸਰੇ ਦਿਨ ਹੀ ਬਿਲਕੁਲ ਇਸ ਤਰ੍ਹਾਂ ਹੋਣ ਲੱਗ ਗਿਆ ਜਿਵੇਂ ਮੈਂ 15 ਸਾਲ ਆਪਣੀ ਬਚਪਨ ਪਿੱਛੇ ਮਤਲਬ ਕਿ ਚਲਿਆ ਗਿਆ। ਤੇ ਬਹੁਤ ਵਧੀਆ ਦਵਾਈ ਇਹਨਾਂ ਦੀ, ਮੈਨੂੰ ਬਹੁਤ ਫਰਕ ਆਈ ਦਵਾਈ ਤੋਂ ਇਹਨੂੰ ਸਰਦਾ ਹਸਪਤਾਲ 'ਚ।